ਦੋਸਤੋ ਕੀ ਹਾਲ ਚਾਲ ਹੈ ਜਨਾਬ? ਤੁਸੀਂ ਵੇਖਦੇ ਪਏ ਗੁਲਾਮ ਐਮ ਟੀਵੀ ਤੇ ਮੈਂ ਤੁਹਾਡਾ ਮੇਜ਼ਬਾਨ ਹਾਜੀ ਗੁਲਾਮ ਅਹਿਮਦ। ਦੋਸਤੋ ਸਭ ਤੋਂ ਪਹਿਲੇ ਆਪਣੇ ਚੈਨਲ ਨੂੰ ਕਰਨਾ ਸਬਸਕ੍ਰਾਈਬ ਤੇ ਨਾਲ ਲੱਗੇ ਬੈਲ ਦੇ ਬਟਨ ਨੂੰ ਕਰਨਾ ਕਲਿੱਕ ਤਾਂ ਕਿ ਸਾਡੀ ਅੱਛੀ ਤੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮੇਰੇ ਵੀਰਾਂ ਤੱਕ ਪਹੁੰਚੇ ਸਭ ਤੋਂ ਪਹਿਲੇ। ਅੱਜ ਮਾਸ਼ਾਅੱਲਾ ਇੱਕ ਜਨਾਬ ਦੂਜਾ ਸੂਆ ਸੂਈ ਮਾਈ ਦੀ ਵੀਡੀਓ ਲੈ ਕੇ ਆਇਆ ਅੱਲਾ ਦੇ ਫਜ਼ਲ ਕਰਮ ਨਾਲ। ਮੱਝ ਬੜੀ ਜਨਾਬ ਨੀਲੀ ਦਾ ਅਨਮੋਲ ਤੋਹਫਾ, ਬਾਕੀ ਜਨਾਬ ਖੁੱਡਾ ਪੁੱਠਾ ਟਾਕ ਕੈਮਰੇ ਮੇਰੇ ਦੀ ਨਜ਼ਰ ਹੈ। ਮੇਰਾ ਕੈਮਰਾਮੈਨ ਚਾਰ ਚੇਰੋ ਜਨਾਬ ਮਾਈ ਦੀਆਂ ਤਸੱਲੀਆਂ ਕਰਵਾਵੇਗਾ। ਬਾਕੀ ਅੱਲਾ ਦੇ ਫਜ਼ਲ ਨਾਲ ਪੂਰੀ ਲੋਕੇਸ਼ਨ ਤੇ ਥਾਣ ਮੁੱਠ ਮੁੱਠ ਤੇ ਧੁੰਨੀ ਤੋਂ ਲੈ ਕੇ ਸਾਰ ਤੱਕ ਹਵਾਨਾ ਅੱਲਾ ਦੇ ਫਜ਼ਲ ਨਾਲ ਥੱਪੇ ਵਾਲਾ ਹਵਾਨਾ ਬੋਰੀਆਂ ਬੰਨੀ ਖੜੀ ਆ। ਬਾਕੀ ਜਨਾਬ ਲੈਣੇ ਦੇਣੇ ਹਮੇਸ਼ਾ ਹੀ ਤਰ੍ਹਾਂ ਮੁਕੱਦਰ ਸੌਦਾ ਨਾਲ ਨਸੀਬ ਦੇ ਭਰਾਵਾਂ ਨੂੰ ਤਸੱਲੀ ਕਰਵਾਵਾਂਗੇ। ਬਾਕੀ ਜਨਾਬ ਹਮੇਸ਼ਾ ਹੀ ਤਰ੍ਹਾਂ ਗਰੰਟੀਆਂ ਆਪਣੀਆਂ ਜਨਾਬ ਥਣ ਵਿੱਚ ਕੋਈ ਘਾਟਾ ਵਾਧਾ ਛੱਟਾ ਪੁਆਰ ਪੂਰੀ ਜਨਾਬ ਆਪਣੀ ਜ਼ਿੰਮੇਦਾਰੀ ਹੁੰਦੀ ਹੈ। ਬਾਕੀ ਜਨਾਬ ਚਾਰ ਫੇਰ ਮੇਰੇ ਵੀਰਾਂ ਨੇ ਆਪਣੇ ਨਿਗਾਹਾਂ ਨਾਲ ਤਸੱਲੀ ਕਰ ਲੈਣੀ ਹੈ। ਬਾਕੀ ਜਨਾਬ ਨੀਲੀ ਦੇ ਕੰਮ ਕਰੀਦਾ, ਨੀਲੀ ਤੋਂ ਹਟ ਕੇ ਨਹੀਂ ਕਰਨਾ, ਪੂਰੀ ਬਰੀਕ ਮੱਝ ਮਾਸ਼ਾਅੱਲਾ ਮੱਝ ਦੀ ਅਗਾੜੀ ਪਛਾੜੀ ਕੈਮਰੇ ਮੇਰੇ ਦੀ ਨਜ਼ਰ ਹੈ। ਬਾਕੀ ਲੱਤਾਂ ਤੋਂ ਜਨਾਬ ਹਵਾਨਾ ਫੁੱਟ ਫੁੱਟ ਪਾਰ ਨਾ ਹੋਵੇ ਤੇ ਫਿਰ ਜਨਾਬ ਗਿਲਾ ਸ਼ਿਕਵਾ ਜ਼ਰੂਰ ਕਰਨਾ। ਬਾਕੀ ਅੱਲਾ ਦੇ ਫਜ਼ਲ ਨਾਲ ਇਨਸ਼ਾਅੱਲਾ ਜਨਮਨ ਚੀਜ਼ਾਂ ਸਫ਼ਰ ਕਰਕੇ ਵਿਖਾਈਆਂ ਜਾਂਦੀਆਂ ਨੇ ਘੱਟ ਕਾਲੀ ਮਾਸ਼ਾਅੱਲਾ। ਬਾਕੀ ਚਾਰ ਫੇਰ ਮੇਰਾ ਕੈਮਰਾਮੈਨ ਅੱਜ ਮਾਸ਼ਾਅੱਲਾ ਕੈਮਰੇ ਦੀ ਨਜ਼ਰ ਨਾਲ ਤਸੱਲੀਆਂ ਕਰਵਾ ਰਿਹਾ, ਮੇਰੇ ਵੀਰਾਂ ਨੇ ਤਸੱਲੀ ਕਰ ਲੈਣੀ ਹੈ। ਮੱਝ ਮਾਸ਼ਾਅੱਲਾ ਪੂਰੀ ਬਰੀਕ ਕੱਦ ਚੰਗਾ ਲਾਮ ਚੰਗੀ ਚਾਰ ਫੇਰ ਕੈਮਰੇ ਦੀ ਨਜ਼ਰ ਹੈ। ਬਾਕੀ ਇਹ ਜਨਾਬ ਦੂਸਰਾ ਸੂਆ ਸੂਈ ਹੈ, ਕਿੰਨੇ ਦਿਨ ਹੋ ਗਏ ਨੇ, ਕਿੰਨਾ ਬੋਲਾ ਜਾਂ ਦੁੱਧ ਕਰਦੀ ਹੈ, ਇਹ ਗੱਲਾਂ ਅੱਗੇ ਚੱਲ ਕੇ ਮਾਲਕ ਤੋਂ ਸਾਂਝੀਆਂ ਲੈਂਦੇ ਹਾਂ ਮਾਸ਼ਾਅੱਲਾ। ਬਾਕੀ ਹਵਾਨਾ ਮਾਸ਼ਾਅੱਲਾ ਲਾਜਵਾਬ ਥੱਪੇ ਦਾ ਹਵਾਨਾ ਪੂਰੀ ਜਨਾਬ ਫੁੱਟ ਫੁੱਟ ਤੇ ਵਿਰਲ ਚਾਰੇ ਥਣ ਮਾਸ਼ਾਅੱਲਾ ਜਿਵੇਂ ਜਨਾਬ ਪੀੜੀ ਨੂੰ ਪਾਵੇ ਲੱਗੇ ਨੇ ਮਾਸ਼ਾਅੱਲਾ ਤੇ ਮਾਸ਼ਾਅੱਲਾ ਦੇ ਕਮੈਂਟ ਜ਼ਰੂਰ ਕਰਨੇ ਨੇ। ਬਾਕੀ ਜਨਾਬ ਅੱਜ ਕੈਮਰਾਮੈਨ ਸਾਹਿਬ ਪੂਰੀ ਮਿਹਨਤ ਦੇ ਨਾਲ ਜਨਾਬ ਮੱਝ ਵਿਖਾ ਰਿਹਾ ਕਿਉਂ ਬਾਰਿਸ਼ ਜਨਾਬ ਤੇ ਪੂਰਾ ਜਨਾਬ ਚਿੱਕੜ ਹੋਇਆ। ਬਾਕੀ ਜਨਾਬ ਕੈਮਰਾਮੈਨ ਤਸੱਲੀਆਂ ਕਰਵਾ ਰਿਹਾ, ਕਿਸੇ ਜਨਾਬ ਪਰੇਸ਼ਾਨੀ ਤੋਂ ਹਟ ਕੇ ਜਨਾਬ ਚਾਰ ਫੇਰ ਵਿਖਾਓ ਧੁੰਨੀ ਤੋਂ ਲੈ ਕੇ ਤੇ ਸਾਹ ਤੱਕ ਹਵਾਨਾ ਪੂਰੀ ਲੋਕੇਸ਼ਨ ਮਾਸ਼ਾਅੱਲਾ ਥਣ ਜਨਾਬ ਚਾਰੇ ਨੁਕਰਾਂ ਦੇ ਲੱਗੇ ਨੇ, ਬਾਕੀ ਦਾਗ ਲੱਗੇ ਨੇ, ਅਸਲ ਜਨਾਬ ਕੱਚ ਦੀ ਮੱਝ ਬਣੀ ਹੈ ਕਿਉਂਕਿ ਗੱਲਾਂ ਨਹੀਂ ਕਰਨੀਆਂ, ਕੈਮਰੇ ਮੇਰੇ ਦੀ ਨਜ਼ਰ ਹੈ ਮਾਸ਼ਾਅੱਲਾ ਤੇ ਮਾਸ਼ਾਅੱਲਾ ਦੇ ਕਮੈਂਟ ਜ਼ਰੂਰ ਕਰਨੇ ਨੇ। ਚਾਰੇ ਖੁਰ ਇੱਕੋ ਜਿਹੇ ਜਿਵੇਂ ਜਨਾਬ ਘੋੜਿਆਂ ਦੇ ਸੁੰਭ ਹੁੰਦੇ ਨੇ ਪੁਰਾਣੀਆਂ ਮੱਝਾਂ ਚੋਂ ਮੱਝ ਅੱਲਾ ਦੇ ਫਜ਼ਲ ਨਾਲ ਇਨਸ਼ਾਅੱਲਾ ਆਮ ਮੱਝ ਨਹੀਂ ਦੀ ਪੂਰੇ ਜਨਾਬ ਕੱਦ ਕਬਾੜ ਵਾਲੀ ਅੱਲਾ ਦੇ ਫਜ਼ਲੋ ਕਰਮ ਨਾਲ ਸ਼ਾਹ ਕਾਲੀ ਸੋਹਣਾ ਥਾਣ ਸੁੰਨੀ ਕੋੜੀ ਦਾ ਨਿਸ਼ਾਨ ਕੋਣੀ ਨਿੱਕੀ ਨਿੱਕੀ ਸਿੰਘੀ ਕੱਟ ਕਾਲੀ ਅੱਖ ਮਾਸ਼ਾਅੱਲਾ ਇਹ ਪੁਰਾਣੇ ਜਨਾਬ ਦਾਗ ਲੱਗੇ ਨੇ ਮਾਸ਼ਾਅੱਲਾ ਕੰਨੀ ਬੜੀ ਲੰਮੀ ਮਾਸ਼ਾਅੱਲਾ ਬੂਥੀ ਬਰੀਕ ਨਿੱਕੀ ਨਿੱਕੀ ਸਿੰਘੀ ਬੜੀ ਲਾਜਵਾਬ ਖੂਬਸੂਰਤ। ਬਾਕੀ ਜਨਾਬ ਸਾਰੀਆਂ ਗੱਲਾਂ ਮਾਲਕ ਤੋਂ ਸਾਂਝੀਆਂ ਲੈਂਦੇ ਹਾਂ ਕਿ ਕਿੰਨੇ ਦਿਨ ਹੋ ਗਏ ਨੇ ਸੂਈ ਨੂੰ, ਕਿੰਨਾ ਦੁੱਧ ਜਾਂ ਬੋਲਾ ਕਰਦੀ ਹੈ। ਅਸਲਾਮ ਅਲੈਕੁਮ ਜੀ, ਚਾਚਾ ਕੀ ਹਾਲ ਆ? ਚਾਚਾ ਬਾਰਿਸ਼ ਹੋਈ ਹੈ, ਬਾਰਿਸ਼ ਵਿੱਚ ਤੈਨੂੰ ਵੀ ਜਨਾਬ ਖਰਾਬ ਕੀਤਾ ਤੇ ਆਪ ਵੀ ਜਨਾਬ ਸਫ਼ਰ ਕਰਕੇ ਆਇਆ। ਸਭ ਤੋਂ ਪਹਿਲੇ ਕਾਰੋਬਾਰ ਅੱਛਾ ਜੀ ਚਾਚਾ, ਮੱਝ ਕਿੰਨਵਾ ਸੂਆ ਸੂਈ ਆ ਆਪਣੀ? ਹਾਜੀ ਸਾਹਿਬ ਦੂਸਰੇ ਬਾਰੇ ਮੈਂ ਦੂਸਰਾ ਸੂਆ ਸੂਈ ਖੜੀ ਹੈ ਚਾਚਾ, ਸੂਈ ਨੂੰ ਅੱਜ ਕਿੰਨੇ ਦਿਨ ਹੋ ਗਏ? ਹਾਜੀ ਸਾਹਿਬ ਚੌਥਾ ਦਿਹਾੜਾ ਮੈਂ, ਅੱਜ ਚਾਰ ਦਿਨ ਹੋ ਗਏ ਸੂਈ ਨੂੰ ਸੂਈ ਖੜੀ ਹੈ, ਥਣਾਂ ਦੀ ਆਪਣੀ ਗਰੰਟੀ ਹੈ? ਹਾਂਜੀ ਸਾਹਿਬ ਬਿਲਕੁਲ ਗਰੰਟੀ ਹੈ, ਮੱਝ ਦੇ
ਆਣ ਕੇ ਜਿਹੜੇ ਦੋਸਤ ਪਸੰਦ ਆਵੇ ਚੋ ਵਜਾ ਕੇ ਲਿਜਾਵੇ, ਛੱਟਾ ਫੁਹਾਰਾ ਗੰਢ ਮਰੋੜੀ ਮੈਂ ਆਣ ਜਾਣ ਦਾ ਖਰਚਾ ਆਵੇਗਾ, ਮੈਂ ਇਹਦੇ ਚਵਾ ਪਸੰਦ ਆਵੇ ਦੂਸਰੀ ਗੱਲ ਇਹ ਹੈ ਨੀਲੀ ਦੀ ਇਨਸ਼ਾਅੱਲਾ ਖਾਸ ਨੀਲੀ ਦੀ ਮੈਂ ਨਸਲਾਂ ਵੇਖਣ ਦੀਆਂ, ਮੈਂ ਵਲੈਤੀ ਵਲੈਤੀ ਮੈਂ ਮੇਰੇ ਕੋਲ ਬੜੀ ਬੜੀ ਚੰਗੀ ਪਈ ਏ, ਲੋਕ ਦੋਸਤ ਲੈਣਗੇ ਇਨਸ਼ਾਅੱਲਾ ਯਾਦ ਕਰਨਗੇ, ਹਰ ਰੋਜ਼ ਮੇਰੇ ਕੋਲ ਅੱਛੀ ਤੋਂ ਅੱਛੀ ਵੀਡੀਓ ਵਾਲੀ ਮੈਂ ਆਉਂਦੀ, ਮੈਂ ਚੰਗੀ ਲਿਆਣਾ ਬਾਹਰ ਛੱਕੇ, ਇਹ ਨੀ ਵੀ ਐਵੇਂ ਘੰਟਿਆਂ ਵਾਸਤੇ ਲਿਆਣਾ, ਮੈਂ ਨਸਲੀ ਹੁੰਦੀ ਤੇ ਟਿਕਦੀ ਘੰਟਾ ਹੀ ਏ ਚਾਚਾ, ਚਾਰ ਦਿਨ ਹੋ ਗਏ ਸੂਈ ਨੂੰ ਹਾਜ਼ਰ ਵਕਤ ਜਿਹੜਾ ਦੁੱਧ ਕਰਦੀ ਪਈ ਨਾ ਆਪਾਂ ਉਹ ਦੱਸਣਾ ਅੱਗੇ ਜਾ ਕੇ ਕਰੀ ਸਾਹਿਬ, ਮੈਂ ਲੇਵਾ ਵੇਖ ਲਿਆ ਅੱਗੋ ਪਿੱਛੋ ਪੂਰਾ ਮੈਂ ਕੋਲੇ, ਮੈਂ ਨੀ ਵੰਡਾ ਮੈਂ ਛੱਡ ਫੇਰ ਤੇ ਵਿਖਾਵਾਂਗੇ, ਕੱਲੀ ਮੈਂ ਐਵੇਂ ਨੀ ਵਿਖਾਉਂਦੇ ਅਸੀਂ, ਅੱਛਾ ਹਾਜੀ ਸਾਹਿਬ ਅੱਲਾ ਪਾਕ ਦੇ ਹੁਕਮ ਨਾਲ ਅੱਲਾ ਦੇ ਹੁਕਮ ਨਾਲ ਇਨਸ਼ਾਅੱਲਾ ਤਾਲਾ ਆਮ ਮਈਆਂ ਨਹੀਂ ਲੋਕਾਂ ਕੋਲ ਨਹੀਂ ਆਏਗੀ ਮੈਂ ਜਿੱਥੋਂ ਮਰਜ਼ੀ ਠਾ ਉੱਥੇ ਮੈਂ ਅੱਲਾ ਦੇ ਹੁਕਮ ਨਾਲ ਦੱਸਦੀ ਮੈਂ ਦੱਸਦੀ ਤੋਰਾਂਗੇ ਮੈਂ ਛੱਡਾਂਗੇ ਸਾਰੀ ਮੈਂ ਸਾਰਾ ਕੰਮ ਹੀ ਕਰਦਾ ਨਾਲ ਨਾਲ ਆਪਣੇ ਦੀ ਨਾ ਡਿਟੇਲ ਵੀ ਦੱਸਣੀ ਨਾ ਵੀਰਾਂ ਨੂੰ ਵੀਡੀਓ ਫਿਰ ਜ਼ਿਆਦਾ ਲੰਮੀ ਹੋ ਜਾਂਦੀ ਅੱਜ ਕੱਲ ਬਾਰਿਸ਼ਾਂ ਨੇ ਨੈਟਵਰਕ ਦਾ ਮਸਲਾ ਜਿਹੜੀ ਗੱਲ ਹੈ ਦੱਸੋ ਪੁੱਛੋ ਮੇਰੇ ਕੋਲ ਇਹਦੇ ਪੈਸੇ ਆਪਾਂ ਲੈਣੇ ਨੇ ਜਿਹੜੇ ਨਾ ਉਹ ਗੱਲ ਕਰਨੀ ਹੈ ਉਸ ਤੋਂ ਪਹਿਲੇ ਮੈਨੂੰ ਦੁੱਧ ਦਾ ਦੱਸ ਦੇ ਹਾਜ਼ਰ ਵਕਤ ਦੁੱਧ ਕਿੰਨਾ ਕਰਦੀ ਇਸ ਟਾਈਮ ਹਾਜੀ ਸਾਹਿਬ ਮੈਂ ਕੋਲੇ ਨਾ ਦੁੱਧ ਜਿਹੜਾ ਪੱਕਾ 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 ਹੀ ਦੱਸਣਾ ਪੱਕਾ ਮੈਂ ਕੋਲੇ 14 ਕਿਲੋ ਦੁੱਧ ਦਾ ਪਚਵਾ ਕੇ ਦੱਸ ਬੱਚੇ ਇੱਕ ਬੱਚਾ ਬੱਚੇ ਨੂੰ ਛੱਡ ਕੇ ਦੁੱਧ ਜ਼ਿਆਦਾ ਹੈ ਬਹਰਹਾਲ ਜਿੰਨਾ ਦੱਸੀਦਾ ਨਾ ਅੱਲਾ ਦੇ ਹੁਣ ਉਸ ਤੋਂ ਸਿਰ ਦੋ ਸਿਰ ਵੱਧ ਹੀ ਦੇਈਦਾ ਕਦੇ ਕੱਟ ਨੀ ਦਿੱਤਾ ਸੋਹਣੀ ਗੱਲ ਹੈ ਬੱਚਾ ਤੇ ਅੱਗੇ ਮਾਸ਼ਾਅੱਲਾ ਵੇਖ ਮੇਰੀ ਮੈਂ ਦੇ ਵਿੱਚ ਕੋਈ ਕਮੀ ਕਟਾਈ ਕੋਈ ਦੋਸਤ ਆਖੇ ਇੱਥੇ ਆ ਜਾਈਏ ਤੇ ਦੱਸੇ ਤੇ ਮੈਂ ਸਾਰੀ ਦਿਹਾੜੀ ਫਿਰਨ ਵਾਲੀ ਸਾਰੀ ਦਿਹਾੜੀ ਫਿਰਨ ਵਾਲੀ ਹਾਂਜੀ ਆਦਰ ਵਕਤ 14 ਲੀਟਰ ਬਾਕੀ ਚਾਚਾ ਮੈਂ ਦੁੱਧ ਤੇ ਕਿੰਨਾ ਦੁੱਧ ਕਰਦੀ ਰਹੀ ਹਾਂਜੀ ਸਾਹਿਬ ਮੈਂ ਦੁੱਧ ਅੱਲਾ ਦੇ ਕੋਲ 22-24 ਲੀਟਰ ਮੈਂ ਦੇ ਕੋਲ ਦੁੱਧ ਇਨਸ਼ਾਅੱਲਾ ਅੱਲਾ ਦੇ ਹੁਕਮ ਨਾਲ ਇਨਸ਼ਾਅੱਲਾ ਕਿਉਂਕਿ ਆਰਡਰ ਕੁਆਲਿਟੀ ਮਾਸ਼ਾਅੱਲਾ ਜਿਹੜਾ ਨਾ ਵਾਕਈ ਜਨਾਬੇ ਦਾ 20-22 ਲੀਟਰ ਹਾਜੀ ਸਾਹਿਬ ਸਾਡੇ ਮਈਆਂ ਮੇਰੇ ਕੋਲ ਚੋਖੀਆਂ ਚੰਗੀਆਂ ਨੇ ਅੱਲਾ ਦੀ ਮਿਹਰਬਾਨੀ ਨਾਲ ਇਲਾਕਿਆਂ ਚੋਂ ਬਾਹਰ ਮਈਆਂ ਚਾਚਾ ਜਦੋਂ ਚਵਾਈ ਕਰ ਲੈਣਾ ਬਿਲਕੁਲ ਕਿਤਾਬ ਤਰ੍ਹਾਂ ਹਵਾਨਾ ਬਣਦਾ ਹੈ ਪੱਤਾ ਜਾਗਾ ਆਪਾਂ ਚਵਾਈ ਕਰਾਵਾਂਗੇ ਸਭ ਤਰ੍ਹਾਂ ਨੁੱਟੜ ਜਾਂਦੇ ਗੋਸ਼ਤ ਵਾਲਾ ਹਵਾਨਾ ਤੇ ਨਹੀਂ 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 ਇਹ ਗੋਸ਼ਤ ਆਈ ਕਿੱਥੋਂ ਮੈਂ ਯਾਰ ਮੈਂ ਕਾਗਜ਼ ਦੀ ਬਣੀ ਅੱਲਾ ਦੇ ਕੋਲ ਜਿਵੇਂ ਸੋਨੇ ਦੇ ਵਰਕ ਹੁੰਦੇ ਕਾਲੀ ਸ਼ਾਹ ਮਾਸ਼ਾਅੱਲਾ ਜਿਵੇਂ ਸ਼ੀਸ਼ ਨਾਗ ਹੁੰਦਾ ਮੱਝ ਇੱਕ ਰੰਗ ਹੈ ਮੈਂ ਦੀ ਨਸਲ ਦਾਤ ਮੈਂ ਦੀ ਹੱਡੀਆਂ ਮੈਂ ਪੈਸੇ ਲੈਣੇ ਨੇ ਨਾ ਇੱਕੋ ਹੀ ਗੱਲ ਕਰ ਦੋ ਪਿਆਰ ਮੁਹੱਬਤ ਕਰਕੇ ਸਾਡੇ ਵਾਸਤੇ ਸਾਡੇ ਵੀਰਾਂ ਵਾਸਤੇ ਅੱਜ ਸਮੇਂ ਬੜੇ ਸ਼ੌਕ ਨਾਲ ਸਾਡੀ ਵੀਡੀਓ ਜਿਹੜੇ ਵੀਰ ਵੇਖਦੇ ਨੇ ਸਭ ਤੋਂ ਪਹਿਲੇ ਤੇ ਜਨਾਬ ਅਸੀਂ ਉਹਨਾਂ ਦਾ ਸ਼ੁਕਰੀਆ ਅਦਾ ਕਰਨੇ ਆ ਕਿ ਅਸੀਂ ਜਨਾਬ ਮਾੜੇ ਜੇ ਬੰਦੇ ਆ ਮਸਕੀਨ ਜੇ ਤੇ ਜਿਹੜੇ ਲੋਕ ਸਾਨੂੰ ਜਨਾਬ ਸ਼ੌਕ ਨਾਲ ਸਾਡੀ ਵੀਡੀਓ ਵੇਖਦੇ ਨੇ ਉਹਨਾਂ ਦੇ ਜਨਾਬ ਅਸੀਂ ਸ਼ੁਕਰ ਗੁਜ਼ਾਰ ਆ ਹਾਜੀ ਸਾਹਿਬ ਮਰਜ਼ੀ ਕਰਾਈ ਰੱਖ ਮੁੱਲ ਨੀ ਕਰਨਾ ਮੁਹੱਬਤਾਂ ਤੇ ਪਿਆਰ ਨਾਲ ਮੈਂ ਬਹੁਤ ਚੰਗੀ ਅੱਲਾ ਦੀ ਅੱਛਾ ਅੱਲਾ ਦੀ ਮਿਹਰਬਾਨੀ ਨਾਲ ਮੈਂ ਆਮ ਨੀ ਕਿਸੇ ਕੋਲ ਘਰ ਘਰ ਤੇ ਮੈਂ ਜਿਹੜਾ ਦੋਸਤ ਲੈ ਗਿਆ ਵੀ ਯਾਦ ਕਰੇ ਜਿਹੜੇ ਪੈਸੇ ਲੈਣੇ ਪਿਆਰ ਮੁਹੱਬਤ ਕਰਕੇ
ਹਾਂਜੀ ਸਾਹਿਬ ਇੱਕੋ ਗੱਲ ਕਰ ਦੇ, ਪੱਕੀ ਗੱਲ ਕਰੀਏ, ਪੱਕੀ ਗੱਲ ਹਾਂਜੀ ਸਾਹਿਬ ਜਿਹੜਾ ਨਾ ਮੈਂ ਦੱਸਾਂ ਤੇ 6 ਲੱਖ, ਅੱਛਾ 6.5 ਲੱਖ ਰੁਪਇਆ ਜ਼ਿਆਦਾ ਮਾਝ ਤੇਰੀ ਚੰਗੀ ਹੈ, ਮਾਝ ਵਿੱਚ ਅੱਲਾ ਦੇ ਫਜ਼ਲ ਨਾਲ ਕੋਈ ਕਮੀ ਬਤਾਈ ਨਹੀਂ ਹੈਗੀ, ਲੇਕਿਨ ਗੱਲ ਪਤਾ ਕੀ ਹੈ, ਮੌਸਮ ਦੇ ਨਾਲ ਚੱਲਣਾ ਪੈਂਦਾ। ਹਾਂਜੀ ਸਾਹਿਬ ਮੌਸਮ ਚੰਗੀ ਸ਼ਹਿਰ ਵਾਸਤੇ ਕੋਈ ਨੀ, ਚੰਗੀ ਮੈਂ ਨਹੀਂ ਲੱਭਦੀ, ਭਾਵੇਂ ਮੌਸਮ ਹੋਵੇ ਚੰਗਾ ਚੰਗਾ ਆਉਂਦਾ ਤੇ ਮੈਂ 10 ਲੱਖ, ਮੈਂ 10 ਲੱਖ ਦੀ ਸੀ, ਹੁਣ ਮੌਸਮ ਰੇਟ ਕਰ ਤੇ ਮੱਝ ਆਪਾਂ ਵੇਚਣੀ ਵੀ ਹੁੰਦੀ ਹੈ, ਐਵੇਂ ਆਪਾਂ ਲੋਕਾਂ ਨੂੰ ਵੀਡੀਓ ਫਜ਼ੂਲ ਨੀ ਕਦੇ ਵਿਖਾਈ। ਅੱਛਾ ਜੀ ਸਾਹਿਬ ਇੱਕੋ ਹੀ ਗੱਲ ਕਰਦੇ, ਮੈਂ ਤੈਨੂੰ ਦੁਬਾਰਾ ਨੀ ਕਹਾਂਗਾ, 5 ਛੱਡ ਦੇ 10 ਜਾਂ ਛੱਡ ਦੇ, ਤੇਰੀ ਮਿਹਰਬਾਨੀ ਚਾਚਾ, ਸਾਡੇ ਸਫ਼ਰ ਦੀ ਕਦਰ ਕਰ। 6 ਲੱਖ 25 ਹਜ਼ਾਰ ਨਹੀਂ ਚਾਚਾ, ਇੱਕੋ ਹੀ ਗੱਲ ਫਾਈਨਲ ਕਰੇਗਾ ਨਾ ਜੀ ਸਾਹਿਬ, ਮੇਰਾ ਮੈਂ ਚੰਗੀ ਹੈ ਹਾਜੀ ਸਾਹਿਬ, ਮੈਂ ਅਸਲ ਮੈਂ ਜਿਹੜਾ ਬੰਦਾ ਜਾਣਦਾ ਇਨਸ਼ਾਅੱਲਾ ਤਾਲਾ ਅੱਲਾ ਦੇ ਫਜ਼ਲ ਨਾਲ ਮੈਂ ਸਮਝਦਾ ਮੈਂ ਲੈ। ਚਾਚਾ ਸਮਝਣਗੇ ਸਾਰੇ ਜਿੰਨੇ ਮੇਰੇ ਭਰਾ ਸਾਡੀ ਵੀਡੀਓ ਵੇਖਦੇ ਨੇ, ਸਾਡੇ ਨਾਲ ਅਟੈਚ ਨੇ, ਕਈ ਭਰਾ ਨੇ ਬਰੀਕ ਕਿਉਂ ਹੈ, ਅਸਲ ਮੀਆਂ ਚਰਾਂ ਵਾਲੀਆਂ ਬਰੀਕ ਹੁੰਦੀਆਂ ਨੇ, ਮੀਆਂ ਸਾਰੀ ਦੇਰੀ ਦੁੱਖ ਤੇ ਸਰਦੀਆਂ ਦਰਿਆ ਪੱਠੇ ਬਰਸੀਨ ਦੇ ਵੀ ਅੱਗੋਂ ਕੋਈ ਨਾ ਉਹਨਾਂ ਦੇ ਹੋਏ, ਹੁਣ ਤੱਕ ਜਵਾਰਾਂ ਵੀ ਨਾ ਹੋਈਆਂ, ਕੀ ਕਰਨ ਗਰੀਬ ਉੱਥੇ ਚਰਾਈ ਤੇ ਨਿੰਮੀਆਂ ਮੀਆਂ ਨੀ ਪਾਲਦੀਆਂ। ਉਹ ਤਾਂ ਚਾਚਾ ਹਰ ਬੰਦੇ ਨੂੰ ਪਤਾ ਹੈ ਕਿ ਜਿਹੜੇ ਇਹ ਨਸਲਾਂ ਸਿਰਫ ਦੱਸੀ ਜਾਂਦੀ, ਮੈਂ ਨਸਲਦਾਰ ਚੰਗੀ ਤੇ ਮੈਂ ਏਡੀ ਵੱਡੀ ਬਣੀ ਖਾਈ, ਏਡੀ ਵੱਡੀ ਮੈਂ ਕੋਈ ਨੀ ਥੱਲੋਂ ਬਣਦੀ ਆਮ। ਉਹ ਤਾਂ ਗੱਲ ਸਹੀ, ਲੇਕਿਨ 4.25 ਲੱਖ ਵੀ ਜ਼ਿਆਦਾ ਨੇ, ਪਿਆਰ ਮੁਹੱਬਤ 4 ਲੱਖ ਨੀ 25 ਹਜ਼ਾਰ 6.25 ਲੱਖ ਰੁਪਇਆ ਵੀ ਚਾਚਾ ਜ਼ਿਆਦਾ ਹੈ ਨਾ, ਕਿਉਂਕਿ ਮੌਸਮ ਨੀ ਇੰਨੇ ਦਾ। ਹਾਂਜੀ ਸਾਹਿਬ ਇੱਕੋ ਹੀ ਗੱਲ ਕਰਦੇ, ਮੈਂ ਵੀਡੀਓ ਬੰਦ ਕਰ, ਪੂਰੇ 6 ਲੱਖ ਦੀ ਕੋਈ ਸੱਜਣ ਬੇਲੀ ਆਵੇ ਤੇ 6 ਲੱਖ ਵਿੱਚੋਂ ਕੋਈ ਪਿਆਰ ਮੁਹੱਬਤ ਅੱਗੇ ਕਰ ਛੱਡਿਆ, ਬੜਾ ਸੋਹਣਾ ਕਰ ਮਜੀਦ ਪੂਰੀ ਜਨਾਬ ਜਦੋਂ ਜਦ ਕਰਾਂਗੇ, ਬਾਕੀ ਜਨਾਬ ਲੈਣੇ ਦੇਣਾ ਮਿਸ਼ਨ ਤਰ੍ਹਾਂ ਮੁਕੱਦਰ, ਮਗਰ ਕੱਟਾ ਦੂਸਰਾ ਸੁਆ ਸੂਈ ਹੈ ਹਾਜ਼ਰ ਵਕਤ, ਦੁੱਧ ਜਨਾਬ 14 ਲੀਟਰ, ਬਾਕੀ ਇਨਸ਼ਾਅੱਲਾ ਭਰਾਵਾਂ ਨੇ ਵੀ ਆਈਡੀਆ ਲਾਣਾ ਤੇ ਸਾਡੀ ਵੀ ਨਜ਼ਰ ਕੰਮ ਕਰਦੀ ਹੈ, ਅੱਲਾ ਦੀ ਮਿਹਰਬਾਨੀ ਨਾਲ 20 ਲੀਟਰ ਜ਼ਰੂਰ ਕਰੇਗੀ। ਅਗਰ ਇਸ ਮੱਝ ਨੇ ਜਨਾਬ 20 ਲੀਟਰ ਨਹੀਂ ਕਰਨਾ ਤੇ ਫਿਰ ਕਿਸ ਮੱਝ ਨੇ ਜਨਾਬ ਕਰਨਾ, ਪੁਰਾਣੀਆਂ ਮੱਝਾਂ ਚ ਮੱਝ ਹੈ, ਬਾਕੀ ਜਨਾਬ ਤੁੰਨੀ ਕੋੜੀ ਚਾਰੇ ਖੁਰ ਮਾਸ਼ਾਅੱਲਾ, ਜਿਵੇਂ ਘੋੜਿਆਂ ਦੇ ਸੁੰਭ ਸ਼ਾਹਕਾਰੀ ਇੱਕ ਰੰਗ ਦੀ, ਅੱਜ ਵਾਲੀ ਜਨਾਬ ਵੀਡੀਓ ਸਾਡੀ ਅੱਛੀ ਲੱਗੇ, ਆਪਣੇ ਚੈਨਲ ਜਨਾਬ ਹਮੇਸ਼ਾ ਹੀ ਕਰਾਂ ਸ਼ੇਅਰ ਤੇ ਲਾਈਕ ਤੇ ਮੁਹੱਬਤਾਂ ਦੇ ਕਮੈਂਟ ਜ਼ਰੂਰ ਕਰਨੇ ਨੇ। ਬਾਕੀ ਮੇਰੇ ਵੀਰ ਜਿਹੜੇ ਜਨਾਬ ਸਾਡੀ ਵੀਡੀਓ ਨੂੰ ਵੇਖਦੇ ਨੇ ਬੜੇ ਸ਼ੌਕ ਨਾਲ, ਉਹਨਾਂ ਦਾ ਜਨਾਬ ਬਾਰ ਬਾਰ ਜਨਾਬ ਸ਼ੁਕਰੀਆ ਅਦਾ ਕਰਨਾ ਕਿ ਜਨਾਬ ਵੱਡੇ ਵੱਡੇ ਜਨਾਬ ਚੈਨਲਾਂ ਨੂੰ ਅੱਲਾ ਦੇ ਫਜ਼ਲ ਨਾਲ ਇਨਸ਼ਾਅੱਲਾ ਆਪਣੀ ਵੀਡੀਓ ਕ੍ਰਾਸ ਕਰਦੀ ਹੈ। ਇਹ ਜਨਾਬ ਤਕੱਬਰ ਨਹੀਂ, ਗਰੂਰ ਨਹੀਂ, ਇਹ ਇੱਕ ਜਨਾਬ ਛੋਟਾ ਜਿਹਾ ਚੈਨਲ ਅੱਲਾ ਦੇ ਫਜ਼ਲੋ ਕਰਮ ਨਾਲ, ਲੇਕਿਨ ਇਹਦੇ ਕੰਮ ਅੱਲਾ ਦੇ ਫਜ਼ਲੋ ਕਰਮ ਨਾਲ ਵੱਡੇ ਵੱਡੇ ਜਨਾਬ ਚੈਨਲਾਂ ਵਾਲੇ ਨੇ। ਬਾਕੀ ਜਨਾਬ ਅਸੀਂ ਸਲੂਟ ਪੇਸ਼ ਕਰਾਂਗੇ ਉਹਨਾਂ ਸਬਸਕ੍ਰਾਈਬਰਾਂ ਨੂੰ ਜਿਹੜੇ ਜਨਾਬ ਸਾਡੀ ਵੀਡੀਓ ਨੂੰ ਜਨਾਬ ਲਾਈਕ ਤੇ ਸ਼ੇਅਰ ਕਰਦੇ ਨੇ ਤੇ ਜਾਨਵਰ ਖਰੀਦਦੇ ਨੇ, ਨੰਬਰ ਜਨਾਬ ਸਕਰੀਨ ਤੇ। ਮਿਲਾਂਗੇ ਅਗਲੀ ਵੀਡੀਓ ਦੇ ਨਾਲ, ਅੱਲਾ ਨਿਗਹਿਬਾਨ, ਪਾਕਿਸਤਾਨ ਜ਼ਿੰਦਾਬਾਦ।